किसाना विरोधी सरकार मुर्दाबाद, किसान विरोधी सरकार मुर्दाबाद, पंजाब सरकार मुर्दाबाद, किसान विरोधी सरकार मुर्दाबाद, किसान विरोधी सरकार मुर्दाबाद। लोग सभा हलका श्री आनंदपुर साहिब के सबका मैंबर पार्लीमेंट प्रोफेसर प्रेम सिंह चंदूमाजरा, बंगा तो विधायक डॉक्टर सुखविंदर कुमार सुखी और नवांशहर तो बहुजन समाज पार्टी के विधायक डॉक्टर नछत्र पाल ने साथियों समेत दाणा मंडी नवांशहर विखे किसानों ते आढ़तियों के हक में धरना दिता। कहा कि आम आदमी पार्टी के एक मंत्री चुटकियां मार के कहती सी कि असी एक मिनट विच किसानां नूं MSP दे देंगे, लेकिन यह सरकार फ्लैक्सां दी सरकार बन के रह गई। हुण श्रोमणी अकाली दल किसानां आढ़तियां मजदूरां दे हक्कां लई सड़कां ते उतर आई है। पंजाब सरकार की लापरवाही करके, कोताही करके, अणगहली करके मैं समझदा अज दिन दिहाड़े पंजाब दे किसानां दी लूट हो रही है और पंजाब की सरकार की संगैली का समाजा आढ़ती भाईचारे को भी भुगतना पै रहा और किसानी भी भुगतना पै रहा, जेडे खेती संबंधित मजदूर ने उन्होंने भी भुगतना पै रहा। मतलब अफसोस की गल है कि 2090 रुपए प्रति क्विंटल बिकन वाली मक्की अज मंडिया के केवल 1000 से 1200 तक बिक रही है और मैं समझदा करोड़ा रुपए का घाटा पंजाब के किसान चूना लग रहा है। तकरीबन 5 लाख मीटर टन के करीब मक्की सारे पंजाब के आती है, तो 1000 रुपए प्रति क्वेंटल, 800 रुपए प्रति क्वेंटल, किसी मंडी 900 रुपए प्रति क्वेंटल पर क्वेंटल, यानी ये घाटा किसान नूं पै रहा। जिहड़ा इहदे नाल कम से कम मैं जो समझदा अज पंजाब दे जिहड़ा किसान है कुल उहनूं कम से कम भी जे आपां देखिए 4000 तो लैके 4500 करोड़ रुपए तक का घाटा पंजाब का किसान, 4000 से 4500 रुपए का करोड़ का घाटा किसानों झलना पै रहा। फिर मेरा ख्याल 40-50 करोड़ रुपए तो आढ़तियों भी रगड़ा लगता होगा, आढ़त घट आती है परसेंट के हिसाब न। मतलब ये जरा सरकार बिल्कुल ध्यान नहीं दे रही। यूनियन बजट के करोड़ा रुपया एक स्कीम आ भाव अंतर भरपाई स्कीम, करोड़ा रुपया बजट से रखा पाया पर पंजाब सरकार उहदे चों दवानी नहीं लियांदी। जो कि जिहड़ा पोर्टल आ उस पोर्टल दी ना तां किसानां नूं जानकारी दित्ती जांदी आ, ना पंजाब दे जिहड़े अधिकारी ने उह उहदा पोर्टल दा फायदा लै रहे ने। मतलब करोड़ां रुपए दा रगड़ा पंजाब नूं लग रिहा जिहड़ा केवल इहनां दी अणगहली करके, इहनां दी लापरवाही करके, जां इस करके भी केंद्र दा पैसा असीं लिआउणा नहीं है। पहलां 800 करोड़ रुपया NHM दा केवल अपना मार्का चमकाउण लई, केवल अपना नां चमकाउण लई केंद्रीय स्कीम दा नां बदलता, ते रगड़ा लग गया पंजाब नूं 800 करोड़ रुपए दे करीब दा। आ जिहड़ा RDF रुकिया 0% होई आ, इह वी मुख मंत्री साहब ने पहली फेरी दौरान जिहड़ा RDF नूं खर्च करन दीआं हदायतां भारत सरकार दीआं मन लईआं उहदे च अपना हक गुआ लिया RDF ते, ते हक गुआ के हुण 0% ते आ गए। तो मेरा मतलब भी जिन्नी लापरवाही कताही पंजाब सरकार कर रही है, हुण मंडिया दे विच ड्रायर लाए थे अकाली सरकार दे समय और चले नहीं रहा कोई ड्रायर, 3 बड़े ड्रायर से सैले दे विच, नकोदर दे विच ते नवें शहर दे विच, फिर फगवाड़ा ते मैचां च 2 होर 3 छोटे सी ते कोई भी ड्रायर नहीं चल रहा, जो कि लीज दी जिहड़ी हैगी आ घट्टो घट्ट कीमत तो वध रखती। याद है जो मैं वजीर हों 1985-86 च नरमे कपाह के भा डाउन आ गए, असी मार्कफेड नूं मंडिया च लियाए, मार्कफेड के मंडिया चाउण ना एकदम कीमत चढ़ा सी, तो अज भी जो मंडिया में मार्कफेड नूं पंजाब सरकार खरीद ले जाए तो मैं शर्त ना कहना कि 2090 रुपए तो 1 रुपया घट क्वांटिटी बिकेगी, पर सरकार करे तो सही, सरकार का कर लो तैयार नहीं। सरकार का कद मध्य प्रदेश घूम रही है, कद छत्तीसगढ़ से घूम रही है, कद राजस्थान से घूम रही है, रोम सर रहा जीरो बस भी जा रहा, मतलब अपनी कोई है लोगों की अज पंजाब कोई लगा ही नहीं लग रहा मुख्यमंत्री साहब का। जो मुख्यमंत्री साहब माड़ा मोटा भी पंजाब लगा रखते, माड़ा मोटा भी पंजाब का उन्होंने फिक्र हों, अज पंजाब का किसान मंडिया में इस तरह से आना चाहता मंडी जिमें मक्की रगड़ा लग रहा उस तरह मुक्की रख रहा।
ਮੁੰਗੀ ਦਾ ਭਾਅ ਵੀ ਕਮ ਸੇ ਕਮ 1000 ਤੋਂ ਲੈ ਕੇ 1200-1300 ਰੁਪਏ ਪਰ ਕੁਇੰਟਲ ਘੱਟ ਮਿਲਿਆ ਕਿਸਾਨਾਂ ਨੂੰ। ਮੁੰਗੀ ਵਿੱਚ ਵੀ ਤਕਰੀਬਨ ਜਿੰਨਾ ਘਾਟਾ ਮੁੰਗੀ ਵਿੱਚ ਪੈ ਰਿਹਾ, ਜਿੰਨਾ ਇਹ ਮੱਕੀ 'ਚ ਪੈ ਰਿਹਾ, ਓਨਾ ਹੀ ਮੁੰਗੀ 'ਚ ਪੈ ਰਿਹਾ। ਸੋ ਫਿਰ ਵੱਡੀ ਗੱਲ ਇਹ ਆ ਵੀ ਸਰਕਾਰ ਨੇ ਆਪ ਕਹਿ ਕੇ ਫਸਲਾਂ ਪਵਾਈਆਂ। ਡਾਇਵਰਸੀਫਿਕੇਸ਼ਨ ਆਫ ਐਗਰੀਕਲਚਰ ਦਾ ਕੰਸੈਪਟ ਜਿਹੜਾ ਵਾਰ ਵਾਰ ਜ਼ੋਰ ਲਾਇਆ ਜਾਂਦਾ, ਪ੍ਰਚਾਰ ਵੀ ਕਰਿਆ ਜਾਂਦਾ, ਇਸ਼ਤਿਹਾਰ ਵੀ ਲਾਏ ਜਾਂਦੇ ਨੇ, ਕਰੋੜਾਂ ਰੁਪਈਆ ਇਸ਼ਤਿਹਾਰਾਂ 'ਤੇ ਖਰਚਿਆ ਵੀ ਜਾ ਰਿਹਾ ਮਹਿਕਮੇ ਵੱਲੋਂ। ਪਰ ਜੇ ਕਿਸਾਨ ਉੱਤੇ ਅਮਲ ਕਰਦਾ ਤਾਂ ਉਹਨੂੰ ਮਾਰਕੀਟ 'ਚ ਦੇਣਾ ਤਾਂ ਸਰਕਾਰ ਦੀ ਡਿਊਟੀ ਆ। ਅਤੇ ਜੇ ਕਿਸਾਨਾਂ ਨੂੰ ਪਾਣੀ ਬਚਾਉਣ ਲਈ ਡਾਇਵਰਸੀਫਿਕੇਸ਼ਨ ਵੱਲ ਰੱਖਣਾ ਤਾਂ ਘੱਟੋ ਘੱਟ ਉਹਨਾਂ ਦੀ ਜਿਹੜੀ ਅਨਾਜ ਆ ਉਹਦੀ ਖਰੀਦ ਦਾ ਪ੍ਰਬੰਧ ਵੀ ਕਰਨਾ ਚਾਹੀਦਾ। ਸਾਨੂੰ ਅਫਸੋਸ ਤਾਂ ਹੈ ਕਿ ਚੱਲ ਰਹੀਆਂ ਸਕੀਮਾਂ ਦਾ ਲਾਹਾ ਵੀ ਲੈ ਰਹੀ ਸਰਕਾਰ, ਅਫਸੋਸ ਤਾਂ ਇਸ ਗੱਲ ਦਾ। ਉਹ ਅੱਜ ਸੜਕਾਂ 'ਤੇ ਨਿਕਲੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ, ਔਰ ਆਉਣ ਵਾਲਾ ਸਮੇਂ 'ਚ ਇਹ ਜਿਹੜਾ ਸੰਘਰਸ਼ ਆ, ਇਹ ਜਿਹੜਾ ਰੋਸ ਆ, ਇਹ ਹੋਰ ਤੇਜ਼ ਹੋਏਗਾ, ਕਿਉਂਕਿ ਸਰੇਆਮ ਲੋਕਾਂ ਦੀ ਲੁੱਟ ਦੀ ਅਸੀਂ ਮੂਕ ਦਰਸ਼ਕ ਬਣ ਕੇ ਦੇਖ ਨਹੀਂ ਸਕਦੇ। ਸਾਨੂੰ ਇਸ ਗੱਲ ਦਾ ਅਫਸੋਸ ਆ ਕਿ ਸਰਕਾਰ ਨੇ ਅੱਜ ਤੱਕ ਕੋਈ ਧਿਆਨ ਨਹੀਂ ਦਿੱਤਾ, ਕੋਈ ਅਧਿਕਾਰੀ ਮੰਡੀਆਂ ਵਿੱਚ ਨਹੀਂ ਆਇਆ, ਕਿਸੇ ਨੇ ਮਾੜੀ ਮੋਟੀ ਵੀ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਸਰਕਾਰ ਧਿਰ ਨੇ ਕਿ ਇੰਨਾ ਭਾਅ ਘੱਟ ਕਿਵੇਂ ਹੋਵੇਗਾ। ਮਤਲਬ ਸੁੱਕੀ ਮੱਕੀ ਵੀ ਮਤਲਬ ਇਹ ਸੁਕਾ ਕੇ ਵੀ ਜਿਹੜੀ ਆ ਉਹ ਵੀ 1400 ਰੁਪਏ ਤੋਂ ਵੱਧ ਨਹੀਂ ਵਿਕਦੀ। ਮਤਲਬ ਮੁੱਲੀ ਤਾਂ ਚਲੋ 800 ਤੱਕ ਅਤੇ 900 ਤੱਕ ਇਸ ਤਰ੍ਹਾਂ ਵਿਕ ਰਹੀ ਆ। ਸੋ ਮਤਲਬ ਸਰੇਆਮ ਹੀ ਜਿਹੜੀ ਉਸਦਾ ਇਹਨੂੰ ਰੋਕਣ ਲਈ ਅੱਜ ਘਰਾਂ 'ਚੋਂ ਹਾਲਾਂਕਿ ਝੋਨੇ ਦਾ ਸੀਜ਼ਨ ਝੋਨੇ ਦੇ ਸੀਜ਼ਨ ਦੇ ਬਾਵਜੂਦ ਸੰਕੇਤਕ ਤੌਰ 'ਤੇ ਅੱਜ ਨਵਾਂਸ਼ਹਿਰ ਦੇ ਵਿੱਚ ਅਨਾਜ ਜਿਹੜੇ ਚੋਣਵੇਂ ਕਿਸਾਨ ਹੈ ਉਹ ਇੱਕ ਅਜਿਹਾ ਦਿਨ ਜੋ ਆਏ ਤਾਂ ਕਿ ਸਰਕਾਰ ਦੇ ਤੱਕ ਜੁੜੇਗਾ, ਸਰਕਾਰ ਨੂੰ ਅਹਿਸਾਸ ਕਰਾਇਆ ਜਾਵੇ ਅਤੇ ਲੋਕ ਹੁਣ ਚੁੱਪ ਕਰਕੇ ਆਪਣੀ ਗੋਲੀ ਜਿਹੜੀ ਆ ਉਹ ਨਹੀਂ ਦੇਖੀ। ਸੋ ਅੱਜ ਮੈਂ ਕੱਪ ਦੇ ਵਿੱਚ ਮੋਹਾਲੀ ਤੋਂ ਜਿਹੜਾ ਸਭ ਤੋਂ ਟੌਪ ਦਾ ਸਟੇਡੀਅਮ ਆ ਜਿਹੜਾ ਉਹ ਛੱਡਿਆ ਗਿਆ, ਇਹ ਤਾਂ ਅਫਸੋਸ ਦੀ ਗੱਲ ਆ, ਦੁਖੀ ਹੈ ਇਸ ਗੱਲ ਦਾ, ਦੁੱਖ ਵੀ ਆ ਸਾਨੂੰ। ਪਰ ਇਹਦੇ 'ਚ ਮੇਰਾ ਖਿਆਲ ਆ ਵੀ ਜਿਹੜੀ ਕ੍ਰਿਕਟ ਐਸੋਸੀਏਸ਼ਨ ਆ ਉਹ ਜ਼ਿੰਮੇਵਾਰ ਆ। ਇਹਦਾ ਵੱਡਾ ਕਾਰਨ ਜੋ ਦੱਸਿਆ ਜਾ ਰਿਹਾ, ਜੋ ਅਸੀਂ ਜਾਣਕਾਰੀ ਲਈ ਆ ਕਿ ਇਹਦੇ 'ਚ ਵੀ ਪੰਜਾਬ ਸਰਕਾਰ ਦੀ ਰੈਲੀ ਆ, ਇਹਦੇ ਵਿੱਚ ਵੀ ਪੰਜਾਬ ਸਰਕਾਰ ਦੀ ਕਟਾਹੀ ਆ। ਜਿਵੇਂ ਮੱਕੀ ਦੇ ਮਾਮਲੇ ਦੇ ਵਿੱਚ ਪੋਰਟਲ ਹੀ ਨਹੀਂ ਤਿਆਰ ਕੀਤਾ, ਜਿਵੇਂ ਮੱਕੀ ਦੇ ਮਾਮਲੇ ਵਿੱਚ ਪੋਰਟਲ ਦੀ ਜਾਣਕਾਰੀ ਕਿਸਾਨਾਂ ਨੂੰ ਤਾਂ ਕੀ ਦੇਣੀ ਸੀ, ਅਧਿਕਾਰੀਆਂ ਤੱਕ ਨਹੀਂ ਮਿਲੀ ਕਿ ਭਾਵ ਅੰਤਰ ਭਰਪਾਈ ਸਕੀਮ ਦਾ ਲਾਹਾ ਕਿਵੇਂ ਲਿਆ ਜਾ ਸਕਦਾ। ਇਵੇਂ ਜਿਹੜੀਆਂ ਐਪਲੀਕੇਸ਼ਨਾਂ ਦੇਣੀਆਂ ਸੀ, ਡਿਮਾਂਡ ਕਰਨੀ ਸੀ, ਜੋ ਪਤਾ ਲੱਗਿਆ ਸੀ, ਪਤਾ ਕਰਿਆ ਕ੍ਰਿਕਟ ਐਸੋਸੀਏਸ਼ਨਾਂ ਤੋਂ ਕਿ ਪੰਜਾਬ ਸਰਕਾਰ ਨੇ ਐਪਲੀਕੇਸ਼ਨ ਦਿੱਤੀ, ਪੰਜਾਬ ਸਰਕਾਰ ਨੇ ਮੰਗ ਹੀ ਨਹੀਂ ਕੀਤੀ। ਅਤੇ ਜੇ ਤੁਸੀਂ ਜੱਜ ਦੇ ਕੋਲ ਜਾ ਕੇ ਵਕੀਲ ਅਪੀਲ ਹੀ ਨਹੀਂ ਕਰੇਗਾ ਤਾਂ ਜੱਜ ਫੈਸਲਾ ਕਿਵੇਂ ਸੁਣਾਏਗਾ। ਸੋ ਜੋ ਸਾਨੂੰ ਜਾਣਕਾਰੀ ਮਿਲੀ ਆ, ਪਰ ਅਫਸੋਸ ਆ ਵੀ ਦੇਸ਼ ਕੀ ਆ ਏਸ਼ੀਆ ਦਾ ਸਭ ਤੋਂ ਵਧੀਆ ਸਟੇਡੀਅਮ ਹੋਵੇ ਅਤੇ ਜਿੱਥੇ ਮੈਚ ਹੋਏ ਨਾ ਹੋਣ, ਸੋ ਅਫਸੋਸ ਤਾਂ ਹੁੰਦਾ ਹੀ। ਡਾਕਟਰ, ਅੱਜ ਪੰਜਾਬ ਦੇ ਲੋਕਾਂ ਦਾ ਧਿਆਨ ਹੋਰ ਗੱਲਾਂ ਵੱਲ ਲਿਆਉਣ ਲਈ, ਹੋਰ ਮਸਲਿਆਂ ਵੱਲ ਲੋਕਾਂ ਨੂੰ ਧਿਆਨ ਲਈ, ਕਦੇ ਧਰਮ ਦੇ ਕੰਮਾਂ 'ਚ ਦਾਖਲ ਹੁੰਦੇ ਨੇ, ਕਦੇ ਗੈਰ ਜ਼ਰੂਰੀ ਮਸਲੇ ਖੜ੍ਹੇ ਕਰਕੇ ਲੋਕਾਂ ਨੂੰ ਮਤਲਬ ਅਸਲੀ ਮੁੱਦਿਆਂ ਤੋਂ ਧਿਆਨ ਦਿੰਦੇ ਨੇ ਅਤੇ ਅਸਲੀ ਮੁੱਦਿਆਂ ਵੱਲ ਸਰਕਾਰ ਨੂੰ ਧਿਆਨ ਦਿੰਦੇ ਹਨ। ਔਰ ਅੱਜ ਲੋਕਾਂ ਦਾ ਸੜਕਾਂ 'ਤੇ ਆਉਣਾ, ਇਸ ਤਰ੍ਹਾਂ ਦਾ ਰੋਸ ਪ੍ਰਗਟ ਕਰਨਾ, ਇਸ ਗੱਲ ਦਾ ਸੰਕੇਤ ਆ ਲੋਕ ਪੰਜਾਬੀਆਂ ਨੂੰ ਦਿੰਦੇ ਨੇ ਔਰ ਬਹੁਤੀ ਦੇਰ ਉਮਰ ਪ੍ਰਤਾਪ ਕੀਤਾ। ਸਮੂਹ ਸ਼੍ਰੀ ਭਗਤ ਸਿੰਘ ਨਗਰ ਦੇ, ਸ਼੍ਰੋਮਣੀ ਅਕਾਲੀ ਦਲ ਦੇ ਔਰ ਬਹੁਜਨ ਸਮਾਜ ਪਾਰਟੀ ਦੇ ਪਹਿਲੀ ਖਿਤਾਬ ਦੇ ਲੀਡਰ ਸਾਹਿਬਾਨ ਜਿਹੜੇ ਆ ਉਹ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੇ ਖਿਲਾਫ਼ ਜੋ ਉਹਨਾਂ ਨੇ ਜਿਹੜੀ ਮੱਕੀ ਦੀ ਫਸਲ ਸੀ ਉਹਦੀ 290 ਰੁਪਏ ਪਰ ਕੁਇੰਟਲ ਦੇ ਹਿਸਾਬ ਨਾਲ ਚੁੱਕਣੀ ਸੀ, ਅੱਜ ਉਹ ਮੰਡੀਆਂ ਦੇ ਵਿੱਚ 900-1000 ਰੁਪਏ ਵਿਕੀ ਹੈ। ਜੋ ਕਿਸਾਨ ਦੀ ਦੁੱਧ ਸੁੱਧ ਹੋ ਰਹੀ ਹੈ ਉਹਦੇ ਖਿਲਾਫ਼ ਮੈਂ ਕਰਨਾ ਚਾਹੁੰਦਾ। ਮੈਂ ਸਮਝਦਾ ਕਿ ਭਗਵੰਤ ਮਾਨ ਸਰਕਾਰ ਉਹ ਨਾ ਕਿਸਾਨਾਂ ਦੀ, ਨਾ ਮਜ਼ਦੂਰਾਂ ਦੀ, ਨਾ ਵਪਾਰੀਆਂ ਦੀ ਉਹਨੂੰ ਪਰਵਾਹ ਨਹੀਂ। ਉਹ ਸਿਰਫ ਸਿਰਫ ਇਸ਼ਤਿਹਾਰਬਾਜ਼ੀ ਕਰਕੇ ਉੱਥੇ ਉਹਨਾਂ ਨੂੰ ਕਰੋੜਾਂ ਰੁਪਈਆ ਆਯੋਗ ਕਰੋ ਦੇ ਤਾਂ ਲਾ ਸਕਦੀ ਹੈ, ਪਰ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਉਹ ਕਿਸ ਭਾਅ ਦਿੱਤੀਆਂ ਉਹਨਾਂ ਦਾ ਧਿਆਨ ਨਹੀਂ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਜਦੋਂ ਮੈਂ ਸਭ ਨੂੰ ਦੱਸਿਆ
ਕਿ ਸੈਂਟਰ ਦੀ ਸਕੀਮ ਜਿਹੜੀ ਗਰੀਬ ਦੀ ਉਹਦੇ ਵਿੱਚ ਗੈਪ ਹੁੰਦਾ ਇਹ ਸੈਂਟਰ ਤੋਂ ਪ੍ਰੋਵਾਈਡ ਕਰਾਈ ਜਾ ਸਕਦੀ ਸੀ। ਪਰ ਜੇਕਰ ਪੋਰਟਲ ਦੀ ਜਾਣਕਾਰੀ ਨਾ ਸਰਕਾਰ ਨੂੰ ਆ ਨਾ ਲੋਕਾਂ ਤੱਕ ਪਹੁੰਚਾਈ ਗਈ ਤਾਂ ਮੈਂ ਸਮਝਿਆ ਵੀ ਇਸ ਤੋਂ ਵੱਧ ਇੰਜੈਨਿਕ ਗਰੀਬੀ ਇਸ ਤੋਂ ਵੱਧ ਕੋਈ ਦੁੱਖ ਸੁੱਖ ਹੋ ਨਹੀਂ ਸਕਦਾ। ਪਿਛਲੀ ਵਾਰੀ ਵੀ ਮੰਡੀ ਦੀ ਫਸਲ 'ਤੇ ਜੋ ਕੁਛ ਹੋਇਆ ਤੁਹਾਡੇ ਸਾਹਮਣੇ, ਅੱਜ ਮੱਕੀ 'ਤੇ ਕੁਛ ਹੋ ਰਿਹਾ, ਸਭੀ ਤਰ੍ਹਾਂ ਕਿ ਸਰਕਾਰ ਜਿਹੜੀ ਹੈ ਸਰਕਾਰ ਬਣ ਤੋਂ ਪਹਿਲਾਂ ਦਾਅਵੇ ਕਰਦੇ ਸੀ ਕਿ MSP ਦੇਣਾ ਤਾਂ ਇੱਕ ਮਿੰਟ ਦਾ ਕੰਮ, ਉਹਨਾਂ ਦਾ ਇੱਕ ਮੰਤਰੀ ਜਿਹੜਾ ਸੀ ਵਾਰ ਵਾਰ ਉਹਦੀ ਵੀਡੀਓ ਗੱਲ ਕਰਦੇ ਆ ਕਿ MSP ਦੇਣਾ ਤਾਂ ਸਰਕਾਰ ਦੀ ਕਹਿੰਦਾ ਮਤਲਬ ਇੱਕ ਮਿੰਟ ਦਾ ਕੰਮ ਆ, ਜੇ ਉਹਨੇ ਵੀ ਨਲੈਕੀ ਆ ਅੱਜ ਉਹ ਪਤਾ ਨਹੀਂ ਉਹ ਭੁੱਲ ਗਏ ਕਿ MSP ਕਿਉਂ ਨਹੀਂ ਦੇ ਰਹੇ। ਅਤੇ ਮੈਂ ਸਮਝਦਾ ਅੱਜ ਅਸੀਂ ਪਹਿਲੀ ਤਾਰ ਦੇ ਸਾਰੇ ਜਿਹੜੇ ਉਹਨਾਂ ਪਾਰਟੀ ਦੇ ਲੀਡਰ ਸਾਹਿਬਾਨ ਕਰਕੇ ਹੋਏ ਹਾਂ ਸਰਕਾਰ ਨੂੰ ਕੰਮ ਨਹੀਂ ਦੇ ਰਹੇ ਕਿ ਲੋਕਾਂ ਦੀ ਕਿਸਾਨਾਂ ਦੀ ਜੋ ਸੋਚ ਹੈ ਉਹ ਬੰਦ ਕੀਤੀ ਜਾਵੇ, ਕਿਉਂਕਿ ਇਕੱਲਾ ਕਿਸਾਨ ਹੀ ਅੜ ਗਿਆ ਜੀ, ਉਹ ਵੀ ਇਸ ਲੁੱਟ ਦਾ ਸ਼ਿਕਾਰ ਹੋ ਗਿਆ। ਸੋ ਅਸੀਂ ਇਹ ਮਾਂ ਸਰਕਾਰ ਨੂੰ ਜਾਗਰੂਕ ਕੀਤੇ ਕਿ ਬਾਕੀ ਕੰਮ ਛੱਡੋ, ਕਿਸਾਨਾਂ ਦੀ ਮਜ਼ਦੂਰਾਂ ਦੀ ਨਾ ਫੜੋ ਤਾਂ ਕਿ ਜਿਹੜਾ ਪੰਜਾਬ ਦਾ ਕਿਸਾਨ ਪੰਜਾਬ ਦਾ ਸੌਖਾ ਸਾਨ ਹੋ ਸਕੇ। ਡਾਕਟਰ ਸਾਹਿਬ, ਤੁਸੀਂ ਵਿਧਾਨ ਸਭਾ ਦੇ ਵਿੱਚ ਸਕੂਲਾਂ ਦੇ ਮੁੱਦਿਆਂ ਲੈ ਕੇ ਗੱਲ, ਸਰ ਸਿਰਫ ਲੋਕਾਂ ਨੂੰ ਵੋਟ ਲਾ ਕੇ ਦੇ ਰਹੀ ਹੈ, ਅਸੀਂ ਕੰਮ ਤਾਂ ਕੋਈ ਹੋਇਆ ਨਹੀਂ ਗਿਆ। ਤੁਸੀਂ ਕਹਿੰਦੇ ਰਿਸ਼ਵਤ, ਕਹਿੰਦੇ ਅਸੀਂ ਇੰਨੇ ਬੰਦੇ ਫੜ ਲਏ, ਕਿੰਨੇ ਬੋਰਡ ਲੱਗੇ ਹੋਣ, ਕਿਸੇ ਥਾਂ ਰਿਸ਼ਵਤ ਬੰਦ ਹੋਈ? ਤੁਸੀਂ ਕਿਸੇ ਤਹਿਸੀਲ 'ਚ ਚਲ ਜਾਓ, ਕਿਸੇ ਥਾਣੇ 'ਚ ਚਲ ਜਾਓ ਜਾਂ ਕਿਸੇ ਵੀ ਦਫ਼ਤਰ 'ਚ ਜਾਓ, ਬਿਨਾਂ ਪੈਸੇ ਤੋਂ ਕੋਈ ਕੰਮ ਹੁੰਦਾ? ਇਹ ਸਿਰਫ ਕਿਸੇ ਵਿੱਚ ਕਾਰਵਾਈ ਹੈ, ਇਹ ਡਰਾਮੇਬਾਜ਼ੀ ਕਰਦੇ ਆ। ਪਰ ਪੰਜਾਬ ਦੇ ਲੋਕਾਂ ਨੇ ਇਹਨਾਂ ਮਤਲਬ ਸਭ ਮਹਿਸੂਸ ਕਰਦੇ ਕਿ ਅਸੀਂ ਉਹਨਾਂ ਨੇ ਕੀ ਗਲਤੀ ਕੀਤੀ ਆ, ਇਹਨਾਂ ਨੂੰ ਸਰਕਾਰ ਬਣਾ ਕੇ ਜੋ ਲੋਕ ਸਮਾਂ ਆ ਰਿਹਾ, ਲੋਕ ਦਾ ਬਦਲ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਜਿਹੜਾ ਮੱਕੀ ਦੀ ਕੀਮਤ ਨੂੰ ਲੈ ਕੇ ਜਿਹੜੇ ਅੱਜ ਸੰਕੇਤਕ ਧਰਨੇ ਦਿੱਤੇ ਗਏ, ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਵਿਸਤਾਰ ਦੇ ਨਾਲ ਦੱਸਿਆ, ਡਾਕਟਰ ਸੁਖਵਿੰਦਰ ਸੁੱਖੀ ਜੀ ਔਰ ਸਮੁੱਚੀ ਸਾਡੇ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਅੱਜ ਇਸ ਧਰਨੇ 'ਤੇ ਬੈਠੀ ਆ, ਕਿਉਂਕਿ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਝੂਠੇ ਨਾਰੇ ਲਾ ਕੇ ਉਹ ਸੱਤਾ 'ਚ ਆਏ। ਪਰ ਮੈਂ ਅੱਜ ਦੇ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਪੰਜਾਬ ਦੀ ਆਵਾਮ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਜਿੰਨੇ ਵੀ ਲੋਕਾਂ ਨੂੰ ਬੈਨੀਫਿਟ ਦਿੱਤੇ, ਚਾਹੇ ਉਹ ਉਸ ਵੇਲੇ ਆਪਾਂ ਦੇਖਿਆ ਆਵੇ ਜਿਹੜੀਆਂ ਫਸਲਾਂ ਸੀ ਉਹਨਾਂ ਨੂੰ ਕਦੇ ਮੰਡੀਆਂ ਦੇ ਅੰਦਰ ਰੁਲ ਨਹੀਂ ਦਿੱਤਾ ਜਾਂਦਾ, ਚਾਹੇ ਆਪਣੇ ਕੋਲ ਪੈਸੇ ਪਾਵੇ ਸਰਕਾਰ ਚਾਹੇ ਸੈਂਟਰ ਤੋਂ ਲਿਆਵੇ, ਜਿਹੜਾ MSP ਦਾ ਰੇਟ ਜਿਹੜਾ ਦਿੱਤਾ ਜਾਂਦਾ ਸੀ, ਚਾਹੇ ਉਹ ਨੀਲੇ ਕਾਰਡ ਜਿਹੜੇ ਉਸ ਗਵਰਨਮੈਂਟ ਨੇ ਵੱਡੇ ਪੱਧਰ ਦੇ ਮਜ਼ਦੂਰਾਂ ਦੇ ਗਰੀਬਾਂ ਦੇ ਬਣਾਏ, ਉਹ ਅੱਜ ਇਹ ਸਰਕਾਰ ਕੱਟਣ 'ਤੇ ਆ ਗਈ। ਸ਼ਗਨ ਸਕੀਮਾਂ ਸਾਰੀਆਂ ਬੰਦ ਹੋ ਗਈਆਂ, ਡਿਵੈਲਪਮੈਂਟ ਦੇ ਕੰਮ ਚੱਲ ਨਹੀਂ ਰਹੇ, ਇਸ ਕਰਕੇ ਕਿਤੇ ਨਾ ਕਿਤੇ ਪੰਜਾਬ ਦੀ ਜਨਤਾ ਜਿਹੜੀ ਆ ਉਹ ਝੂਠੇ ਲਾਰਿਆਂ 'ਚ ਫਸੀ ਆ। ਸਾਨੂੰ ਤਾਂ ਅੱਜ ਜਿਹੜੇ ਪਿਛਲੀ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਨੇ ਜੋ ਕੰਮ ਕੀਤੇ ਲੋਕਾਂ ਦੇ ਅੰਦਰ ਲਿਜਾ ਕੇ ਦੱਸਣਾ ਚਾਹੀਦਾ। ਅੱਜ ਲੋਕ ਚਾਹੁੰਦੇ ਆ ਕਿ ਸਾਡੇ ਨੂੰ ਕਿਤੇ ਨਾ ਕਿਤੇ ਸਾਡੇ ਤੋਂ ਜਿਹੜਾ ਉਹ ਜਿਹੜਾ ਫੈਸਲਾ ਗਲਤ ਹੋਇਆ, ਆਉਣ ਵਾਲੇ ਸਮੇਂ ਦੇ ਅੰਦਰ ਆਪਣਾ ਫੈਸਲਾ ਸੁਧਾਰਨਾ ਚਾਹੁੰਦੇ ਆ, ਔਰ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਅੰਦਰ ਜਾ ਕੇ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਜੋ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਸਤਾ 'ਚ ਜਾ ਸਕੀ। ਅੱਜ ਦੇ ਸੰਕੇਤਕ ਧਰਨੇ ਤੋਂ ਆਉਣ ਵਾਲੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਪਾਰਟੀਆਂ ਫੈਸਲਾ ਲੈਣਗੀਆਂ, ਇੱਕ ਵੱਡੀ ਲਾਮਬੰਦੀ ਵੀ ਪੰਜਾਬ ਦੇ ਅੰਦਰ। ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਨਾ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।